Hello, hi, respected uncles, aunties, children, how are you? I'm fine. Welcome to all of you in your favorite program, Teri Meri Tu Tu Main Main on DD Punjabi. मैंने पता है तुहाडे दिमाग च गल आउण डई आ भी चैनल डीडी पंजाबी प्रोग्राम पंजाबी मैं अंग्रेजी डफन डिया उहदे पिछे एक कारण देखो जी असीं पंजाबी हुंने आ पंजाबियां दा कोई पता नहीं किहड़े वाले वीजा लग जे अंग्रेजां दे देश दा इस करके मैं अपने मन च सोचिया भी मैं अपने वल्लों पूरी तैयारी रखा भी कल जे मेरा वीजा लग गया ना ते अंबैसी दे विच जा के ओह मैडम नालों ज़्यादा अंग्रेजी मैनूं आउंदी होणी चाहीदी है ते मेरा वीजा झट ही लग जे ਚਲਕ ਦਿੰਦਾ ਵੈਸੇ ਅੰਗਰੇਜ਼ ਬੜੇ ਪਿਆਰੇ ਲੋਕ ਹੁੰਦੇ ਆ ਅਤੇ ਅੰਗਰੇਜ਼ੀ ਬੜੀ ਮਿੱਠੀ ਭਾਸ਼ਾ ਤੁਸੀਂ ਕਦੀ ਸੋਚਿਆ ਵੀ ਅੰਗਰੇਜ਼ ਜਦੋਂ ਲੜਦੇ ਆ ਉਹਨਾਂ ਦੀ ਤੇਰੀ ਮੇਰੀ ਤੂੰ ਤੂੰ ਮੈਂ ਕਿੱਦਾਂ ਦੀ ਹੁੰਦੀ ਹੈ ਉਹ ਵੀ ਬੜੀ ਮਿੱਠੀ ਮਿੱਠੀ ਹੁੰਦੀ ਹੈ ਉਹ ਮੂੰਹ ਜ਼ਿਆਦਾ ਬਣਾਉਂਦੇ ਆ ਗੱਲਾਂ ਘੱਟ ਕਰਦੇ ਆ ਅੰਗਰੇਜ਼ ਆਪਸ ਦੇ ਵਿੱਚ ਕਿਤੇ ਲੜ ਵੀ ਪੈਣਗੇ ਨਾ ਤੇਰੀ ਮੇਰੀ ਤੂੰ ਤੂੰ ਮੈਂ ਕਿੱਦਾਂ ਕਰਦੇ ਆ ਹੈਗੋ ਸਾਂ ਖੁਸ਼ੀ ਨੂੰ ਸਾਉ ਇਹ ਉਹ ਸਵਾਮ ਨੇ ਕਿਸ ਨੂੰ ਸਾਉ ਇਹ ਉਹ ਕਸ ਵਾਟ ਟੈਮ ਇਹ ਉਹ ਫਾਲ ਸੁਣ ਔਰ ਡੋਨਟ ਸਾਈ ਡੋਕ ਸਾਈ ਦਿਸ ਸੋ ਸੋ ਹੀ ਕੋ ਸਾਉ ਉਹ ਸਾ ਹੈਲਪ ਇਸ ਉਹ ਹੁਣ ਸਾਂ ਸਵਾਮ ਉਹਨਾਂ ਦੀ ਕਿਤੇ ਵੱਡੀ ਤੋਂ ਵੱਡੀ ਗੱਲ ਵੀ ਹੋ ਜੂਗੀ ਨਾ ਸਭ ਤੋਂ ਵੱਡੀ ਧਮਕੀ ਪਤਾ ਕੀ ਹੁੰਦੀ ਕਿਸੇ ਅੰਗਰੇਜ਼ ਦੀ ਓਕੇ ਆਈ ਵਿਲ ਸੀ ਯੂ ਸਾਡੇ ਇੱਧਰ ਸਾਡੇ ਪੰਜਾਬੀ ਨਾਰਮਲ ਗੱਲ ਵੀ ਇਦਾਂ ਕਰਦੇ ਜਿਵੇਂ ਕਿ ਇਹਨਾਂ ਲੜ ਪਏ ਆ ਹੋਰ ਕੀ ਹਾਲ ਹੈ ਕਿੱਧਰ ਮਰ ਗਿਆ ਸੀ ਮੇਰਾ ਭਰਾ ਕਹਿ ਕੇ ਘੁੱਟ ਕੇ ਜੱਫੀ ਪਾਉਂਦੇ ਆ ਮੇਰਾ ਭਰਾ ਤੇ ਜਿਹੜੇ ਭਰਾ ਨੂੰ ਇੰਨੀ ਘੁੱਟ ਕੇ ਜੱਫੀ ਪਾਈ ਹੁੰਦੀ ਹੈ ਉਹਦਾ ਭਾਵੇਂ ਗੁਰਦਾ ਹਿੱਲ ਜੇ ਭਰਾ ਹਸਪੀਟਲ ਪਹੁੰਚਿਆ ਹੋਵੇ ਅੰਗਰੇਜ਼ਾਂ ਦੀ ਬਹੁਤ ਵੱਡੀ ਵੀ ਕਿਤੇ ਹਾਹਾਕਾਰ ਹੋ ਜੂਗੀ ਨਾ ਆਪਸ ਦੇ ਵਿੱਚ ਲੜ ਵੀ ਪੈਣਗੇ ਫਿਰ ਵੀ ਐਂਡ ਤੇ ਜਾ ਕੇ ਇੱਕ ਬੰਦਾ ਦੂਜੇ ਨੂੰ ਕਹਿ ਹੀ ਦਊਗਾ ਐਕਸਕਿਊਜ਼ ਮੀ ਆਈ ਐਮ ਸੌਰੀ ਅਗਲਾ ਬੰਦਾ ਵੀ ਕਹਿੰਦਾ ਨੋ ਪ੍ਰੋਬਲਮ ਇਟਸ ਆਲ ਰਾਈਟ ਗੋ ਗੱਲ ਖਤਮ ਸਾਡੇ ਸਾਡੇ ਪੰਜਾਬ ਦੇ ਵਿੱਚ ਤਾਂ ਬੰਦਾ ਸਾਈਕਲ 'ਤੇ ਜਾਂਦਾ ਹੋਊਗਾ ਨਾ ਅੱਗੇ ਖੜੀ ਕਾਰ ਦੇ ਵਿੱਚ ਸਾਈਕਲ ਮਾਰ ਕੇ ਕਾਰ ਵਾਲੇ ਨੂੰ ਕਹਿਣ ਡਿਆ ਹੁੰਦਾ ਦੇਖਦਾ ਨਹੀਂ ਤੈਨੂੰ ਅੰਨਾ ਰਸਤਾ ਹੀ ਗੱਡੀ ਲਈ ਆ ਕਹਿੰਦਾ ਯਾਰ ਅੰਨਾ ਤੇ ਤੂੰ ਮੇਰੀ ਗੱਡੀ ਤੇ ਖੜੀ ਹੈ ਆਹ ਤੇ ਫਿਰ ਇੰਨੀ ਮਹਿੰਗੀ ਗੱਡੀ ਖੜੀ ਕਰਨ ਲਈ ਆ ਇਹਨੂੰ ਚਲਾ ਤੋ ਦੇਖੋ ਜੀ ਅੰਗਰੇਜ਼ਾਂ ਦਾ ਆਪਣਾ ਹਿਸਾਬ ਏ ਸਾਡਾ ਪੰਜਾਬੀਆਂ ਦਾ ਆਪਣਾ ਹਿਸਾਬ ਏ ਤੇ ਜਦੋਂ ਅੰਗਰੇਜ਼ ਤੇ ਪੰਜਾਬੀ ਆਪਸ ਦੇ ਵਿੱਚ ਮਿਲਦੇ ਆ ਹਿਸਾਬ ਤੇ ਮੈਂ ਤੁਹਾਨੂੰ ਦੱਸਦਾ ਪਰ ਇਹਨਾਂ ਦੀ ਆਪਸ ਦੇ ਵਿੱਚ ਕੈਮਿਸਟਰੀ ਕਿੱਦਾਂ ਦੀ ਹੁੰਦੀ ਹੈ ਇਹ ਵੀ ਗੱਲ ਸੋਚਣ ਵਾਲੀ ਹੈ ਇਹ ਮੈਂ ਤੁਹਾਨੂੰ ਦੱਸਣੀ ਨਹੀਂ ਆ ਵਿਖਾਉਂਗਾ ਆਓ ਫਿਰ ਦੇਖੀਏ ਜਦੋਂ ਅੰਗਰੇਜ਼ ਤੇ ਪੰਜਾਬੀ ਆਪਸ 'ਚ ਮਿਲਦੇ ਆ ਨਾ ਉਹਨਾਂ ਦੇ ਵਿੱਚ ਕੀ ਗੱਲਬਾਤ ਹੁੰਦੀ ਹੈ ਅਤੇ ਕਿਤੇ ਉਹ ਗੱਲਬਾਤ ਤੇਰੀ ਮੇਰੀ ਤੂੰ ਤੂੰ ਮੈਂ ਵਿੱਚ ਨਹੀਂ ਬਦਲ ਜਾਂਦੀ ਆਹ ਦੇਖੋ ਪਹਿਲੇ ਪਤਾ ਨਹੀਂ ਕਿੱਦਾਂ ਦੀ ਕਰ ਵੀ ਜਾਂਦਾ ਬੰਦਾ ਹੈਲੋ ਹਾਂ ਲਾਡੀ ਮੇਰੇ ਭਰਾ ਦਾ ਫੋਨ ਹੈ ਅਮਰੀਕਾ ਤੋਂ ਕੀ ਹਾਲ ਹੈ ਹੋਰ ਅਮਰੀਕਾ ਕਿੱਦਾਂ ਵਧੀਆ ਵਧੀਆ ਹੀ ਹੋਣਾ ਭਰਾ ਉੱਥੇ ਕਿਹੜਾ ਬੱਤੀ ਜਾਂਦੀ ਹੈ ਪਿੰਡ ਠੀਕ ਹੈ ਪਿੰਡ ਨੂੰ ਕਿਹੜਾ ਮਿਰਗੀ ਪਈ ਹੈ ਠੀਕ ਠਾਕ ਹੈ ਪਿੰਡ ਸਾਡੇ ਗੁਆਂਢੀ ਨੀ ਮੈਸ਼ੀ ਉਹਨਾਂ ਨੇ ਕੁੱਤਾ ਮਾਰਦਾ ਪਰਸੋਂ ਕੱਖ ਨੀ ਯਾਰ ਕੁੱਤਾ ਆਇਆ ਉਹਨਾਂ ਦੇ ਘਰ ਮੈਸ਼ੀ ਦੇ ਪਿਓ ਨੇ ਕਿਹਾ ਅੰਦਰੋਂ ਰੋਟੀ ਪਾਈ ਮੈਸ਼ੀ ਅੰਦਰ ਗਿਆ ਦੋ ਮਿੰਟ ਬਾਅਦ ਬਾਹਰ ਆਇਆ ਕਹਿੰਦਾ ਬਾਪੂ ਰੋਟੀ ਤੇ ਹੈ ਨੀ ਕਹਿੰਦਾ ਫਿਰ ਡਾਂਗ ਲਿਆ ਉਹ ਕਹਿੰਦਾ ਡਾਂਗ ਕਿਉਂ ਕਹਿੰਦਾ ਹੁਣ ਵਿਹੜੇ ਚ ਆਇਆ ਵਾ ਇਹਨੂੰ ਖਾਲੀ ਨੀ ਜਾਣ ਦੇਣਾ ਉਹ ਮੌਕਮ ਨੀ ਹੈਗਾ ਆਪਣਾ ਮੌਕਮ ਆਹ ਉਹਦੀ ਕੁੜੀ ਨਿਕਲ ਗਈ ਆ ਕਿਤੇ ਨਾ ਓਹੋ ਯਾਤਰਾ ਦੇਣੀ ਗਈ ਨੱਠ ਗਈ ਕਿਸੇ ਨਾਲ ਹੈ ਯਾਰ ਮੈਨੂੰ ਕੀ ਪਤਾ ਕਿਤੇ ਨਾ ਨੱਠੀ ਮੈਂ ਥੋੜੀ ਨਠਾਈ ਹੈ ਬਾਕੀ ਸਭ ਠੀਕ ਆ ਨਹੀਂ ਤੇਰਾ ਬੌਸ ਆ ਰਿਹਾ ਕੋਈ ਗੱਲ ਨਹੀਂ ਬੌਸ ਹੁੰਦਾ ਕੀ ਅੱਛਾ ਮਾਲਕ ਗਰੇਜ ਜਿਹਦੇ ਕੋਲ ਤੂੰ ਕੰਮ ਕਰਦਾ ਇੱਥੇ ਆ ਰਿਹਾ ਸਾਡੇ ਪਿੰਡ ਕੋਈ ਗੱਲ ਨੀ ਭੇਜ ਦੇ ਨਹੀਂ ਨਹੀਂ ਟੈਨਸ਼ਨ ਕਿਉਂ ਲੈਣਾ ਆਪਾਂ ਇੱਜ਼ਤ ਕਰਾਂਗੇ ਪੂਰੀ ਉਹਦੀ ਖੁਸ਼ ਕਰਕੇ ਭੇਜਾਂਗੇ ਉਹ ਪਿੰਡ ਘੁਮਾ ਦਿਆਂਗੇ ਲਿਆ ਪੂਰਾ ਪੰਜਾਬ ਘੁਮਾ ਦਿਆਂਗੇ ਉਹਨੂੰ ਭੇਜ ਦੋ ਅੰਗਰੇਜ਼ ਨੂੰ ਇੱਥੇ ਆਹ ਚੰਗ ਭਰਾ ਮੇਰਾ ਲਾਡੀ ਅਮਰੀਕਾ ਰਹਿੰਦਾ ਉਹ
उत्थे अंग्रेजा के शहर च वो जिथे वो राष्ट्रपति रहा ना उन्हों वैट हाउस ये लागे रहा पर कहता उदा बोस आ रहा अंग्रेज अंग्रेज न खुश करना कोई गल नहीं आ लैन दो ऐसा खुश करा ना मेरे भरा ने अपने काम के भाईवाल ना बना लिया तो मेरा ना बटा दे सोचना पैना कुछ अंग्रेज वास्ते Hello. Hi, Salita. Hi, Salita. What are you doing? नहीं नहीं साढ़े घर कोई बच्चा नहीं है पोलियो प्याते ही बूंदा जड़े पियानी आई चलो इतो बाहर निकल What are you saying? एक मिनट मैं क्यों ग्राही लाओ शबील लोनी अपने खर्चे ते लाओ ग्राही मंगन आए थे टैची चौके चल I am Tommy. यार पेंट जी को टोमी मेसी दे बापू ने मारता परसों दा उन्होंने घर आए डांग मार के पूछ कट दी नाले ना मैं कोई टोमी नहीं रखे क्योंकि जो लौट पी ना मैं आप ही भोंक लेना पिंड च जाएगा ना बाहर इन लोगों ने यही कहना ये बंदा बड़ा कुत्ता है यू डोंट अंडरस्टैंड आई एम टोमी फ्रॉम अमेरिका यार तेरा दिमाग तो नहीं खराब है टोमी टोमी फ्रॉम अमेरिका लाडी ने भेजा अंग्रेज ग्रेज या टोमी पछाण लिया पछाण मैं लाडी का भरा मेरा भरा रहा उ अमरीका थैंक गॉड यू फाइनली अंडरस्टैंड स्टैंड नहीं नहीं बस स्टैंड कोई नहीं है साढ़े पिंड च जेड़े मोड़ से बस रुके ना उत्थे ही बस स्टैंड बन जाता डोंट अंडरस्टैंड मेरा कहने मतलब शुक्र है तुहानू समझ लगी अच्छा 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 ठीक है और बैठो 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 और फिर और दरअसल मैनू ना खाओगे कुछ या यही बस यही अकल नहीं है तुहानू अंग्रेजा जब कोई पूछे ना भी लोग कुछ अगो कहता नहीं नो ठीक है समझ गया नो ओ इथे बोल हां ओ यस बाकी बहुत अंग्रेजी ना झाड़ इन्नी कपन भी आंदी है भरा अमरीका मेरा ठीक है ना पर तेनू थोड़ी थोड़ी पंजाबी किवें आंदी ओ थोड़ी थोड़ी पंजाबी मैनू इस करके आंदी क्योंकि लाडी ने सिखाई से मैनू इथे आन तो पहला अच्छा क्या बात है ਹੋਰ ਕੀ ਸਿਖਾਇਆ ਨੇ ਹੋਰ ਕੁੱਛਿਆ ਕਮੀਨਾ ਤੇਰਾ ਕੱਖ ਨਾ ਰਹੇ ਤੇਰਾ ਬੇੜਾ ਗਰਕ ਹੋ ਜਾਏ ਤੇਰੇ ਕੀੜੇ ਪੈਣ ਹੋਰ ਬਹੁਤ ਕਸ਼ਟ ਕੁੱਤਿਆ ਕਮੀਨਾ ਤੇਰਾ ਬੇੜਾ ਗਰਕ ਹੋਇਆ ਅੰਗਰੇਜ਼ਾ ਤੂੰ ਆਏਗਾ ਕੁੱਤਾ ਤੂੰ ਆਏਗਾ ਕਮੀਨਾ ਮੇਰੇ ਘਰ ਦੇ ਵਿੱਚ ਬਹਿ ਕੇ ਮੈਨੂੰ ਗਾਲਾਂ ਕੱਢੀ ਚੱਕ ਬੈਗ ਦਹਾਇਆ ਤੂੰ ਨਾ ਤੇਰੀ ਇੱਜ਼ਤ ਕਰਨ ਨੇ ਤੂੰ ਗਾਲਾਂ ਕੱਢਣ ਨੇ ਮੈਨੂੰ ਇਹ ਲਾਡੀ ਨੇ ਸਿਖਾਇਆ ਮੈਨੂੰ ਕਹਿੰਦਾ ਇਹ ਬੋਲਣਾ अच्छा अच्छा मैं समझा रे मैनू गाला कड़न दे नो मैन नो ठीक है ठीक है कोई गल नहीं और फिर की देखना पंजाब दे सो मैं घुमाऊंगा तन्नू पहले तो मैं पंजाब दे विच या समुंदर घूमना चाहना समुंदर यू नो समुंदर सी समुंदर समुंदर तेरे फुफड़ ने बनाया थे की मतलब मतलब है कि इत्थे कोई समुंदर नहीं हैगा इत्थे ते साडियां नहरां सुक्कियां पईयां ते वैसे एक गल हैगी है फतू ढिंगे ना छप्पड़ है एक ओदा हिसाब भी समुंदर वाला ही आ वट वट नहीं वटा खेतां च होंदियां जदों बाहर निकलिया ना सिरसर लोकी बाहर नूं जांदे आ ते उत्थे वटा होंदियां वा तुसीं मैनूं दस्सो कि पंजाब च होर की आ घुम्मण नूं पंजाब दे विच सब तों वधिया घुम्मण नूं हैगा चंडीगढ़ ਤੁਮੀ ਚੰਡੀਗੜ੍ਹ ਦੇ ਵਿੱਚ ਐਡੇ ਐਡੇ ਵੱਡੇ ਚੌਂਕ ਨਾ ਐਡੇ ਐਡੇ ਵੱਡੇ ਚੌਂਕ ਉਹ ਜਿੰਨਾ ਮਰਜ਼ੀ ਘੁੰਮੀ ਜਾਓ ਖਤਮ ਹੋਣ ਦਾ ਨਾਂ ਹੀ ਨਹੀਂ ਲੈਂਦੇ ਤੁਹਾਡੇ ਪਿੰਡ ਵਿੱਚ ਕੀ ਆ ਵੇਖਣ ਨੂੰ ਗੁਲਾਬੋ ਧਰਮ ਨੂੰ ਵੇਖਣ ਵਾਸਤੇ ਮੁੰਡੇ ਪਿੰਡ 'ਚ ਇੱਧਰ ਉੱਧਰ ਘੁੰਮਦੇ ਰਹਿੰਦੇ ਆ ਵੀ ਇੱਕ ਨਿਗਾਹ ਪੈ ਜੇ ਸਹੀ ਤੁਮੀ ਕੀ ਦੱਸਾਂ ਇੱਕ ਵਾਰੀ ਵੇਖ ਲਈ ਇਹਨਾਂ ਨੂੰ ਕਾਲਜੇ ਠੰਡ ਪੈ ਜਾਂਦੀ ਮੈਂ ਨਾ ਘੁੰਮਣਾ ਚਾਹੁੰਦਾ ਮੈਨੂੰ ਜਲਦੀ ਘੁਮਾਓ ਤੈਨੂੰ ਲੱਗਦਾ ਬਹੁਤ ਜ਼ਿਆਦਾ ਕਾਲੀ ਆ ਘੁੰਮਣ ਦੀ ਹਨਾ ਯਾ ਕਾਲੀ ਕਾਲੀ ਆ ਕੋਈ ਗੱਲ ਨਹੀਂ ਇਹੀ ਵਿੱਚ ਗਾੜੀ ਬੰਦੇ ਹੱਥ ਫੜ ਕਿ ਕਲੀ ਕਲੀ ਹੁੰਦੀ ਅੱਗ ਮੇਰੇ ਵੀਰ ਦੀ ਮੇਰੇ ਭਾਈ ਦਾ ਫਿਰ ਜਵਾਈ ਦਾ ਹਾ ਯੂ ਮੈਟ ਨਹੀਂ ਨਹੀਂ ਯਾਰ ਦਾਲ ਨਹੀਂ ਖਾਣੀ ਦੁਪਹਿਰੀ ਆਪਾਂ ਸੁੱਕੀ ਸਬਜ਼ੀ ਬਣਾਵਾਂਗੇ ਭਿੰਡੀਆਂ ਦੀ
मैं कह रहा मतलब कि मैं तेन पेंट घुमा ले क्या सी, तू मेरे इतने चखड़ी बनाती। यार आप ही तो कहना पर मैं हुने कुमा तो फिर मैं भी कुमाता फड़ के। You stupid! चाय पीनी कॉफी? यार please! ਇੱਦਾਂ ਜਦੋਂ ਆਇਆ ਹੈ ਨਾ, ਜਦੋਂ ਆਈ ਦਾ ਕਿਸੇ ਦੇ ਘਰ ਉਦੋਂ ਕਰੀ ਸੀ ਸਤਿ ਸ਼੍ਰੀ ਅਕਾਲ, ਹੁਣ ਬੁਲਾਉਣ ਡਿਆ ਚਾਰ ਪੰਜ ਗੱਲਾਂ ਕਰਨ ਤੋਂ ਬਾਅਦ ਅਕਲ ਹੀ ਆਉਂਦੀ ਇਹਨਾਂ ਨੂੰ। ਉਹ ਯਾਰ ਟੋਮੀ, ਮੈਂ ਨਾ ਇੱਕ ਗੱਲ ਕਰਨੀ ਸੀ ਤੇਰੇ ਨਾਲ, ਮੈਨੂੰ ਯਾਰ ਉਹ ਡਾਂਸ ਸਿਖਾ ਦੇ ਆਪਣਾ। ਵਾਹ ਬੱਲੇ ਓਏ ਬਾਏ, ਬੜਾ ਚਲਾ ਕੇ ਮੈਂ ਇੱਕ ਕੰਮ ਕਹਿ ਦੇ ਨਾਲੇ ਮੌਤ ਪੈ ਗਈ। ਬਾਏ ਬਾਏ, ਹੱਦ ਹੋ ਗਈ ਯਾਰ। ਮੇਰਾ ਮਤਲਬ ਕਿ ਕਿਉਂ ਕਿਉਂ ਸਿਖਾ ਦੇ? ਚੰਡੀਗੜ੍ਹ ਦੀ ਨਾ ਇੱਕ ਕੁੜੀ ਮੇਰੀ ਫਰੈਂਡ ਬਣੀ ਹੈ, ਉਹ ਗੱਲਾਂ ਕਰਦੀ ਮੇਰੇ ਨਾਲ ਉਹ ਫੇਸਬੁੱਕ ਤੇ। ਹਾਂ, ਤੇ ਉਹਨੇ ਬੁਲਾਉਣਾ ਮੈਨੂੰ ਕਿਸੇ ਦਿਨ ਮਿਲਣਾ, ਤੇ ਫਿਰ ਜਦੋਂ ਮਿਲ ਜਾਣਾ ਇਹ ਚੰਡੀਗੜ੍ਹ ਦੀ ਹੈ ਤੇ ਅੰਗਰੇਜ਼ੀ ਡਾਂਸ ਆਉਣਾ ਚਾਹੀਦਾ ਨਾ ਮੈਨੂੰ ਵੀ, ਫਿਰ ਡਾਂਸ ਕਰੂੰਗਾ ਉਹਦੇ ਨਾਲ, ਖੁਸ਼ ਹੋਊਗੀ। ਸਿਖਾ ਦੇ ਮੈਨੂੰ। ਨੋ ਪ੍ਰੋਬਲਮ। ਪ੍ਰੋਬਲਮ? ਨਾ ਨਾ ਨਾ, ਫਿੱਟ ਨੋ ਪ੍ਰੋਬਲਮ। ਆਹ ਦੇਖੋ, ਓਕੇ ਫਸਟ ਆਫ ਆਲ ਮੇਰਾ ਮਤਲਬ ਕਿ ਸਭ ਤੋਂ ਪਹਿਲਾਂ ਮੇਰੀਆਂ ਅੱਖਾਂ 'ਚ ਵੇਖ। ਤੇਰਾ ਦਿਮਾਗ ਖਰਾਬ ਹੈ? ਮੈਂ ਡਾਂਸ ਕਰਨਾ, ਯੁੱਧ ਨਹੀਂ ਕਰਨਾ। ਯੂ ਡੋਂਟ ਅੰਡਰਸਟੈਂਡ। ਯੂ ਮੀਨ ਟੂ ਯੂ ਨੇ ਕਪਲ ਡਾਂਸ ਕਰਨਾ? ਕਪਲ ਡਾਂਸ? ਯਾਰ ਕਪਲ ਨਾ ਨਹੀਂ ਕਰਨਾ, ਮੈਂ ਕਰਨਾ ਡਾਂਸ। ਉਹਨੂੰ ਡਾਂਸ ਕਰਨ ਦੀ ਕੀ ਲੋੜ ਹੈ? ਚੰਗਾ ਭਲਾ ਕਮੇਡੀ ਕਰਨ ਦਿਆ। ਯਾਰ ਵਾਟ ਯੂ ਫਸਟ ਆਫ ਆਲ ਇਧਰ ਆਓ ਪਲੀਜ਼। ਹਾਂ ਯਾਰ, ਇਦਾਂ ਨਾ ਕਰ, ਕੁੱਤੇ ਤਾਂ ਨਹੀਂ ਨਿਕਲਦੀ। ਯਾਰ ਪਲੀਜ਼ ਅੰਡਰਸਟੈਂਡ ਅੰਡਰਸਟੈਂਡ, ਕਮ ਹੇਅਰ। ਹਾਂ ਹਾਂ, ਚਿੱਟਾ ਕਿੱਥੇ ਕਰ ਲਗਾ? ਲਾ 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 ਲਾ। ਓ ਪਰੇ ਓ ਹਾ, ਉਹ ਨਾ ਮੈਨੂੰ ਹੱਥ ਲਾਈ ਇਦਾਂ, ਮੈਂ ਨਹੀਂ ਕਰਨਾ ਯਾਰ ਹੋਰ ਤਰ੍ਹਾਂ ਦਾ ਡਾਂਸ। ਤੂੰ ਕੀ ਸੋਚਿਆ, ਕੀ ਕਰੇਗਾ ਤੂੰ? ਮੈਂ ਸਭ ਤੋਂ ਪਹਿਲਾਂ ਤੇ ਇੱਥੋਂ ਆਟੋ ਕਰੂੰਗਾ ਸ਼ਹਿਰ ਤੱਕ ਜਾਣ ਵਾਸਤੇ, ਉੱਥੋਂ ਮੈਂ ਬੱਸ ਕਰੂੰਗਾ ਚੰਡੀਗੜ੍ਹ ਦੀ, ਫਿਰ ਚੰਡੀਗੜ੍ਹ ਜਾ ਕੇ ਮੈਂ ਉਹਨੂੰ ਫੋਨ ਕਰੂੰਗਾ। ਮੈਨੂੰ ਪਤਾ ਨਹੀਂ ਕਿੱਥੇ ਰਹਿੰਦੀ ਹੈ, ਇਹਨਾਂ ਚੱਕਰਾਂ 'ਚ ਹੀ ਮੈਨੂੰ ਲੱਗਦਾ ਦਿਨ ਦੁਨ ਲੰਘ ਜਾਣਾ, ਮੈਨੂੰ ਵਾਪਸ ਆਉਣਾ ਪੈਣਾ। ਯਾਰ ਯੂ ਡੋਂਟ ਅੰਡਰਸਟੈਂਡ ਵਾਟ ਆਈ ਮੀਨ। ਮੇਰਾ ਮਤਲਬ ਕਿ ਤੂੰ ਚੰਡੀਗੜ੍ਹ ਜਾਏਗਾ, ਕੁੜੀ ਨੂੰ ਮਿਲੇਗਾ, ਉਹਨੂੰ ਕੀ ਕੁੜੀ ਨਾਲ ਕੀ ਗੱਲ ਕਰੇ? ਓਕੇ ਵਨ ਮਿੰਟ, ਮੈਂ ਕੁੜੀ ਹਾਂ, ਤੂੰ ਚੰਡੀਗੜ੍ਹ ਆਇਆ ਮੈਨੂੰ ਮਿਲਿਆ, ਠੀਕ ਹੈ ਮੰਨ ਗਿਆ, ਮੈਂ ਕੁੜੀ ਹਾਂ ਠੀਕ ਹੈ, ਤੇ ਤੂੰ ਮੈਨੂੰ ਮਿਲ, ਆ ਜਾ ਰਿਹਰਸਲ। ਯਾ ਡਾਂਸ ਸਿਖਾ ਦੇਗਾ ਨਾ ਬਾਅਦ? ਯਾ ਯਾ ਠੀਕ ਹੈ। ਤੂੰ ਕੁੜੀ? ਯਾ। ਪਰ ਯਾਰ ਜਿੱਡੀ ਉਹ ਪਤਲੀ ਤੇਰੇ 'ਚ, ਤਾਂ ਉਦਾਂ ਦੀਆਂ ਸੱਤ ਅੱਠ ਕੁੜੀਆਂ ਬਣ ਜਾਣੀਆਂ। ਯਾਰ ਸਿਰਫ ਮੰਨਣ ਨੂੰ ਕਿਹਾ, ਮਤਲਬ ਅਸਿਊਮ ਕਰਨਾ ਸ਼ੁਰੂ। ਕੀ ਕਰਨਾ? ਮੰਨਣਾ ਮਤਲਬ ਕਿ ਮੰਨ ਲਓ ਕਿ ਮੈਂ ਕੁੜੀ ਹਾਂ। ਅੱਛਾ, ਜਿਵੇਂ ਉਹ ਹਿਸਾਬ 'ਚ ਹੁੰਦਾ, ਮੰਨ ਲਓ। ਯਾ ਯਾ ਯਾ, ਮੰਨ ਲਓ। ਮੰਨ ਲਿਆ। ਯਾ ਕਮਾਨ, ਤੂੰ ਕੁੜੀ ਹੈ? ਯਾ। ਹੈਲੋ। ਓ ਹੈਲੋ, ਹੁਣ ਦਫਾ ਕਰ, ਆਇਆ ਡਾਂਸ ਕਰੀਏ। ਉਹ ਚੰਡੀਗੜ੍ਹ ਕਹਿ ਰਹੇ ਆਸ਼ਕੀ, ਚੰਡੀਗੜ੍ਹ ਕਹਿ ਰਹੇ ਆਸ਼ਕੀ, ਮੁੰਡਾ ਜੱਟਾਂ ਦਾ ਜਲੰਧਰ ਆ ਕੇ ਆਇਆ। ਯਾਰ ਵਾਟ ਆਰ ਯੂ ਡੂਇੰਗ ਮੈਨ, ਯੂ ਆਰ ਇਡੀਅਟ। ਕੀ ਹੈ ਇਹ, ਕਿਸ ਚੀ ਨਹੀਂ, ਗੱਲਾਂ ਗੁੱਲਾਂ ਨਹੀਂ ਆਪਾਂ ਕਰਦੇ, ਆਪਾਂ ਸਿੱਧਾ ਹੀ ਮੇਨ ਕੰਮ ਡਾਂਸ ਕਰਨਾ ਜਾ ਕੇ। ਯਾਰ ਉਹਦੇ ਨਾਲ ਕੋਈ ਗੱਲਬਾਤ? ਯਾਰ ਮੈਂ ਕੀ ਕਰਾਂ ਤੇਰਾ, ਮੈਨੂੰ ਸਮਝ ਨਹੀਂ ਆ ਰਹੀ। ਯਾਰ ਮੈਂ ਦੱਸਦਾ, ਤੂੰ ਡਾਂਸ ਛੱਡ, ਤੂੰ ਮੈਨੂੰ ਗਾਣਾ ਸਿਖਾ ਦੇ, ਮੈਂ ਗਾਣਾ ਗਾ ਕੇ ਪ੍ਰਭਾਵਿਤ ਕਰ ਲੈਣਾ ਉਹਨੂੰ। ਓ ਗਾਣਾ? ਅੰਗਰੇਜ਼ੀ ਗਾਣਾ ਸਿਖਾ ਦੇ ਮੈਨੂੰ। ਲੋ ਸ਼ੇ ਆ ਯਾ, ਸੁਣ ਫਿਰ। ਇਹ ਕੀ? ਓਪਰਾ? ਨਹੀਂ ਨਹੀਂ ਯਾਰ, ਓਪਰਾ ਨਹੀਂ, ਆਪਣਾ ਜਿਹਾ ਲੱਗੇ, ਓਪਰਾ ਨਹੀਂ, ਓਪਰਾ ਨਹੀਂ। ਐਂਡ ਇਹ ਰੋਮਾਂਟਿਕ ਸੌਂਗ ਆ, ਇੰਗਲਿਸ਼ ਦਾ, ਅੰਗਰੇਜ਼ੀ ਦਾ, ਸਾਡਾ ਰੋਮਾਂਟਿਕ ਸੌਂਗ। ਰੋਮਾਂਟਿਕ ਸੌਂਗ? ਯਾ। ਇਦਾਂ ਦੇ ਰੋਮਾਂਟਿਕ ਗਾਣੇ ਹੁੰਦੇ ਉਧਰ? ਯਾ। ਪਰ ਸਾਡੇ ਤੇ ਇਧਰ ਮਰਗ ਤੇ ਬੁੜੀਆਂ ਵਹਿਣ ਪਾਉਂਦੀਆਂ ਇਦਾਂ। ਵਾਟ ਆਰ ਯੂ ਸੇਇੰਗ ਮੈਨ? ਹੈਂ ਕੀ ਕਹਿ ਰਿਹਾ ਏ? ਯਾਰ ਮੈਂ ਕਹਿ ਰਿਹਾ ਗਾਣਾ ਇਦਾਂ ਦਾ ਹੋਣਾ ਚਾਹੀਦਾ ਵੀ ਮੇਰਾ ਖਰਚਾ ਵੀ ਕੋਈ ਨਾ ਹੋਵੇ ਤੇ ਕੁੜੀ ਵੀ ਖੁਸ਼ ਹੋ ਜੇ, ਜਿੱਦਾਂ ਨਾ ਇਦਾਂ ਦਾ ਗਾਣਾ ਹੋਣਾ ਚਾਹੀਦਾ। ਤੈਨੂੰ ਬੈਲੈਂਸ ਪਵਾ ਨਹੀਂ ਸਕਦਾ, ਤੂੰ ਔਖੀ ਸੌਖੀ ਸਾਰ ਲੱਡੀਏ, ਨੀ ਤੇਰੇ ਯਾਰ ਨੂੰ ਤੇ ਮੰਗ ਪੂਣੇ ਦਾ, ਚੜ ਗਿਆ ਬੁਖਾਰ ਲੱਡੀਏ। ਇਦਾਂ ਇਹ ਕੀ ਸੀ? ਇਹ ਸਾਡੇ ਇੱਧਰ ਪੰਜਾਬ ਦਾ ਰੋਮਾਂਟਿਕ ਸੌਂਗ। ਯਾਰ ਮੈਂ ਸੋਚਿਆ ਸੀ ਪੰਜਾਬ ਜਾਊਂਗਾ, ਜਾ ਕੇ ਉੱਥੇ
पंजाबी सीखूंगा, घूमूंगा, पंजाबी विच गल्लां करूंगा, पंजाबी सारी सीख लूंगा, पर तू तो मैंने होर ही चक्करां विच पाता यार। मैं तेरे प्यो दा नौकर लगा मैं, इह कड़ा वड्डी गल्ल, तू बैठ एक मिंट, बैठ बैठ मैं यार देख जो मैं बोलूंगा वही बोलना, ठीक है? ओके बोल। उड़ा उड़ा ऐड़ा ऐड़ा उड़ा ऐड़ा उड़ा ऐड़ा ला भी बधाई हो भाई, सीख गया तू पंजाबी, पूरे उड़े आड़े च ना सारी पंजाबी समाई हुई है। बट मैं चाह यार ओ वाली सीखनी, जिदा उड़ा ऊंठ। उड़ा ऊंठ नहीं, उड़ा उठ ते खसकंदर हो जा इतो। मेरा मतलब अंदर जा ते जाके रेस्ट कर यार, दिमाग ही खाई जाने। नो no, मैं किचन नहीं जाऊंगा, मैं इथे बह के पहले पंजाबी सीखूंगा फिर जाना मैं। ओहो तुम ही मेरी गल सुन, पंजाबी च ते अंग्रेजी च कोई पूरा फर्क नहीं है। देखो ताडे उधर हुंदा ग्रीडी डॉग, साडे उधर ओही कुत्ता जदों इधर हुंदा भांजा दा लालची कुत्ता। ग्रीडी डॉग जिहड़ा उहने वी मीट चुकिया सी, इधरों साडे कुत्ते नूं वी मीट चुकिया सी। हुण जिहड़ा ताडा ग्रीडी डॉग आ उह गया स्विमिंग पूल ते, ते साडा कुत्ता जिहड़ा इधर लालची आ उह छप्पड़ ते गया, पाणी च वेख्या मीट डिग पिया ते खसकंदर हो गया, बड़ा पछताया। ਉਹ ਬਾਅਦ ਚ ਸੋਚਣ ਤੋਂ ਬਾਅਦ ਉਦੋਂ ਮਾਰਦਾ, ਗੇਂਦ ਗਵਾ ਜਾਂਦੀ, ਬਾਅਦ 15 ਮਿੰਟ ਗੇਂਦ ਲੱਭਦੇ ਰਹਿੰਦੇ ਕਿੱਧਰ ਗਈ। ਉੱਥੇ ਜਾ ਕੇ ਫਿਰ ਅੱਗੇ ਜਾਂਦਾ, ਉਹ ਗੇਂਦ ਨੂੰ ਫਿਰ ਇੱਦਾਂ 5-6 ਵਾਰੀ ਉੱਧਰ ਉੱਧਰ ਮਾਰ ਕੇ ਮੋੜੀ ਪਾਉਣਾ ਹੁੰਦਾ। ਯਾਰ ਇੰਨੀ ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਹੈ, ਮੈਨੂੰ ਸਮਝ ਨਹੀਂ ਆਉਂਦੀ। ਗੇਂਦ ਸਾਹਮਣੇ ਲੱਭਣ ਦੀ ਹੈ, ਡੰਡਾ ਪਰੇ ਸੁੱਟੋ, ਗੇਂਦ ਚੁੱਕੋ ਤੇ ਜਾ ਕੇ ਮੋਰੀ 'ਚ ਪਾ ਦਿਓ। ਯਾਰ ਮੈਨੂੰ ਲੱਗਦਾ ਮੈਂ ਪਾਗਲ ਹੋ ਜਾਣਾ। ਪਾਗਲ ਨਹੀਂ, ਗੇਮਾਂ ਸਾਡੇ ਪੰਜਾਬ ਦੀਆਂ ਸੌਖੀਆਂ, ਬਾਂਦਰ ਕਿੱਲਾ, ਖੋ ਖੋ, 12 ਡੈਣੀ, ਮੰਗ ਪੱਤਾ ਖੇਡੀਏ। No, I don't play ਮੰਗ ਪੱਤਾ। ਯਾਰ ਮੈਨੂੰ ਸਮਝ ਨਹੀਂ ਆਉਂਦੀ ਇੱਕ ਤੇ ਦੀ ਗੱਲ ਦੀ। ਚੱਲ ਕੋਈ ਗੱਲ, ਹੋਏ ਟੋਮੀ ਇਧਰ ਆਈ, ਇਧਰ ਆ ਸੀ ਹੈ ਲੱਗ ਗਿਆ ਯਾਰ। ਆ ਯਾਰ ਤੇਰੀ ਮੀਮ ਵਾ ਕਵੇ ਕੋਈ ਕੁਆ ਯੂ ਮੀਨ? ਨਹੀਂ ਮੈਂ ਲਾਡੀ ਨੇ ਦੱਸਿਆ ਤੇਰੀਆਂ ਗੋਰੀਆਂ ਮੀਮਾਂ ਬਹੁਤ ਵਾਕਫ ਹੈਗੀਆਂ ਤੇ मैं हथ मारा पर तू इनी साफ पंजाबी किदा बोलता पया ओए? इस करके बोलता पाया कि मैं कोई टोमी टोमी नहीं हाँ, तेरा भरा है लाडी। लाडी तू? हाँ तू नकली अंग्रेज बन गया, तेनू शर्म नहीं आई? मैं हाथ धोगी तेरे वाली। भले तेरे शर्म तेनू आनी चाहिए है। वो तो मेरा मालक कहता कि मैं पंजाब घूमना, पर मेरे दिमाग च आ गई एक बार मैं तो जावा पहला भी की हरकत कर दा तू, आ हरकत करनी ही ये गल करनी ही, अकल कर थोड़ी, शर्म हथ मार, मेरी बनी बनाई इज्जत तू मिट्टी पाउन दिया है। ਜਦੋਂ ਉਹਨੇ ਕਿਹਾ ਸੀ ਪਿੰਡ ਵੇਖਣਾ ਮੈਂ ਜਾ ਕੇ, ਤੇਰੇ ਕੋਲੋਂ ਸਮਝਾ ਨਹੀਂ ਹੋਇਆ ਉਹਨੂੰ ਵੀ ਐਵੇਂ ਇੰਨਾ ਖਰਚਾ ਕਰਕੇ ਇੰਨੀ ਦੂਰ ਜਾਣ ਲੱਗਾ? ਉੱਥੇ ਅਮਰੀਕਾ ਦੇ ਵਿੱਚ ਡੀਡੀ ਪੰਜਾਬੀ ਚੱਲਦਾ ਹੈ, ਹੁਣ ਕਿਹਾ ਉੱਥੇ ਲਾਏ ਤੇ ਪ੍ਰੋਗਰਾਮ ਆਉਂਦਾ ਵੇਖ ਲਵੇ, ਆ ਜਾ ਮੇਰਾ ਪਿੰਡ ਵੇਖ ਲੈ। ਤੂੰ ਇੱਦਾਂ ਨਹੀਂ ਮੰਨਦਾ, ਤੈਨੂੰ ਮੈਂ ਦੱਸਦਾ ਫਿਰ ਅਮਰੀਕਾ ਚਲਾ ਗਿਆ ਹੱਥ ਤੈਨੂੰ ਉਹੀ। ਵੈਸੇ ਨਾ ਇਹ ਕੰਮ ਸਹੀ ਕੀਤਾ ਉਹਦੇ ਭਰਾ ਨੇ, ਚੈੱਕ ਕਰ ਲਿਆ ਆ ਕੇ ਆਪ ਅੰਗਰੇਜ਼ ਬਣ ਕੇ, ਕਿਉਂਕਿ ਦੇਖੋ ਸਾਡੇ ਪੰਜਾਬੀ ਵੀ ਬਾਹਰ ਰਹਿੰਦੇ ਨੇ ਅੰਗਰੇਜ਼ਾਂ ਦੇ ਦੇਸ਼ਾਂ ਦੇ ਵਿੱਚ, ਅਤੇ ਮੇਰੇ ਦੋਸਤ ਬੜੇ ਆ ਮੈਨੂੰ ਦੱਸਦੇ ਅੰਗਰੇਜ਼ ਬਹੁਤ ਵਧੀਆ ਲੋਕ ਨੇ, ਬੜੇ ਅੱਛੇ ਢੰਗ ਨਾਲ ਉਹ ਮਾਣ ਸਤਿਕਾਰ ਕਰਦੇ ਆ ਸਾਡੇ ਪੰਜਾਬੀਆਂ ਦਾ, ਬੜੇ ਪਿਆਰ ਨਾਲ ਰਹਿੰਦੇ ਆ। ਸੋ ਸਾਡਾ ਵੀ ਉਹੀ ਫਰਜ਼ ਬਣਦਾ ਵੀ ਸਾਡੇ ਕੋਲ ਵੀ ਜਦੋਂ ਕੋਈ ਅੰਗਰੇਜ਼ ਆਏ ਨਾ ਸਾਨੂੰ ਵੀ ਉਹਦਾ ਮਾਣ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਪੰਜਾਬੀਆਂ ਦਾ ਤਾਂ ਸੱਭਿਆਚਾਰ ਵੀ ਇੱਦਾਂ ਦਾ ਵੀ ਸਾਡੇ ਵਾਸਤੇ ਮਹਿਮਾਨ ਰੱਬ ਦਾ ਰੂਪ ਹੁੰਦਾ। ਸੋ ਜੇ ਤੁਹਾਨੂੰ ਵੀ ਲੱਗਦਾ ਵੀ ਤੁਹਾਡੇ ਵੀ ਆਲੇ ਦੁਆਲੇ ਇੱਦਾਂ ਦੀ ਤੇਰੀ ਮੇਰੀ ਤੂੰ ਤੂੰ ਮੈਂ ਹੁੰਦੀ ਆ ਤਾਂ ਸਾਨੂੰ ਦੱਸੋ, ਅਸੀਂ ਉਹਨੂੰ ਆਪਣੇ ਪ੍ਰੋਗਰਾਮ ਦੇ ਵਿੱਚ ਦਿਖਾਵਾਂਗੇ। ਅਤੇ ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਵਿੱਚ ਵੀ ਹੈ ਹੁਨਰ ਦੂਜਿਆਂ ਨੂੰ ਹਸਾਉਣ ਦਾ, ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਨੂੰ ਮੌਕਾ ਦੇਵਾਂਗੇ ਆਪਣੇ ਪ੍ਰੋਗਰਾਮ ਦੇ ਵਿੱਚ ਪਰਫਾਰਮ ਕਰਨ ਦਾ। ਸੰਪਰਕ ਕਰਨ ਲਈ ਪਤਾ ਨੋਟ ਕਰ ਲਓ, ਪ੍ਰੋਗਰਾਮ ਤੇਰੀ ਮੇਰੀ ਤੂੰ ਤੂੰ ਮੈਂ ਮਾਰਫਤ ਡਾਇਰੈਕਟਰ, ਕਮਰਾ ਨੰਬਰ 203, ਦੂਰਦਰਸ਼ਨ ਕੇਂਦਰ, ਜਲੰਧਰ।
सो अगले हफ्ते फिर मिलेंगे एक वक्री तेरी मेरी तू तू मैं लैके। तब तक ली दियो इजाजत। ओके बाय टाटा।